ਸੀ ਉਹ ਜਿਹੜੇ ਨਹੀਂ ਉਹ ਹਿੱਟ ਹੋਣਾ ਤੂੰ ਸ਼ੀਸ਼ੇ ਵਿੱਚ ਨਿੱਕਿਆ ਹੋਏ ਦੇਖ ਜਾ ਕੇ ਮੂੰਹ ਉਹ ਚੱਲਦੇ ਆ ਗਾਣੇ ਦੇਖ ਘੋੜਿਆਂ ਦੇ ਜੱਟਦੇ ਆ ਅੱਖ ਵਿੱਚ ਵੱਧਦੇ ਆ ਤਲ ਵੀ ਨਹੀਂ ਚੱਟਦੇ ਉਹ ਧੱਕੇ ਨਾਲ ਮੂਰੇ ਆਇਆ ਲੱਕ ਖੁੱਲਾ ਘਰੇ ਕੈਸ਼ ਬਿੱਲੋ ਕਰਦੇ ਆ ਐਸ਼ ਬਿੱਲੋ ਦੇਖ ਦੇਖ ਵਹਿਰੀਆਂ ਦੀ ਮੱਚਦੀ ਕੋ ਡੈਸ਼ ਬਿੱਲੋ ਨੋ ਬਾਲ ਮੈਚ 4x4 ਬੋਰਡ ਲਈ ਫਿਰਦੇ ਆ ਤੇ ਬੜੇ ਵੱਡੇ ਵੱਡੇ ਬਾਈ ਮੁੱਲ ਤਾਂ ਅੱਖਰ ਦਾ ਪੈਂਦਾ ਹੈ ਠੀਕ ਹੈ ਗੱਲ ਠੀਕ ਹੈ ਕਲਮ ਤੇ ਸਿਉਨ ਦੀ ਲੈ ਲਾ ਪਿੱਤਲ ਦੀ ਲੈ ਲਾ ਕਰਨੀ ਲੈ ਲਾ ਸਹੀ ਗੱਲ ਜਦ ਸ਼ਹਿਰ ਤੇਰੇ ਗੇੜਾ ਮਾਰਦਾ ਨਾਰਾ ਜਾਤੀਆਂ ਨੇ ਰੁੱਕ ਬੱਲੀਏ ਉਹ ਖੁੱਲਾ ਘਰੇ ਕੈਸ਼ ਬਿੱਲੋ ਕਰਦੇ ਆ ਐਸ਼ ਬਿੱਲੋ ਦੇਖ ਦੇਖ ਵਹਿਰੀਆਂ ਦੀ ਮੱਚਦੀ ਕੋ ਡੈਸ਼ ਬਿੱਲੋ ਨੋ ਬਾਲ ਮੈਚ ਬਿੱਲੋ ਕਰਦੀ ਤੂੰ ਕੈਚ ਬਿੱਲੋ ਚੋਰੀ ਖਿੱਚੇ ਫੋਟੋਆਂ ਤੇ ਜਗਦੀ ਫਲੈਸ਼ ਬਿੱਲੋ ਜਗਦੀ ਫਲੈਸ਼ ਬਿੱਲੋ ਜਗਦੀ ਫਲੈਸ਼ ਬਿੱਲੋ